ये पोह का महीना सर्दी के कहर का महीना है और यही महीना लसानी शहादत का महीना भी है। इस महीने च गुरु गोबिंद सिंह जी ने जो आनंदपुर छड़िया तो बाद उन्होंने दो साहबजादे वड्डे वो चमकौर की कड़ी में शहीद हो गए और उस बाद दो बच्चे अपनी दादी माँ नाल जो अगे नूं आए तो फिर उस सरहंद दी नेड़े जाके दुश्मनां दे कंट्रोल चले गए। ठंडे बुरज विच माता गुजर कौर ने नाल दो उन्हां दे पोतरे उन्हां नूं रखिया गया। एक डरावना माहौल तैयार किया गया ताकि उन्हां दी दादी माता जी और दो बच्चे गुरु गोबिंद सिंह जी दे जो हुकमरान कहिंदे आ उहदी बोली बोलन लग पड़े, उन्हूं हाँ कर देन। लेकिन उन्होंने हौसला नहीं कला, एक विचार उन्होंने मन में चला गया सी कि जिहड़े सिधांतां दे आधार दे उत्ते साडे पिता जी ने अपने आपे पिता जी नूं आख्या सी वे दिल्ली जा के तुसीं धर्म परिवर्तन दे विरोध विच अपना जान कुरबान करदे हो, उही सुनेहा उन्होंने मन च बैठा सी ते उन्होंने समझिया सी वी असीं भी सच उत्तों अपना आपणा कुरबान करना आ, किसे गल्लों असीं ना डरन की लोड़ है ना घबराने की लोड़ है। उन्होंने बच्चों नीयां विच चुण दिता गया। दुश्मन खुश होएगा उस समय कि उन्हें बहुत वड्डा काम कर लिया, गुरु गोबिंद सिंह जी के बच्चों नीयां विच चुण के शहीद कर दिता, पर उस शहादत ने दुनिया के उत्ते एक नवा रंग लै आंदा। असल च जिहड़ा सिख इतिहास है कुरबानियां का इतिहास है। गुरु साहब ने जिहड़ी बाणी की रचना की थी है उस रचना तो प्रभावित हो के किरत करने वाले लोग हौसले च आए, उन्होंने पैगाम अपने मन च वसाया और वो पैगाम के उत्ते अमल करद्या करद्या उन्होंने बड़ियां कुरबानियां कीतियां। दसण तो मेरा भाव यह आ भी जिहड़ी शहादत सन किसी सिधांत बारे सन, जिन्हां शहादत कोई सिधांत हीणियां कह दे जां उहदे कह दे भी शहादत हुई सन, कई लोग कहिंदे जी इस करके हुई भी असीं दुनिया च वक्खरे तौर ते दिसीए, जां शहादत मनाउण दे नां ते काम उह करिए जिहड़े शहीद होने वाले योध्यां ने मना कीते सन। मैं समझदा कि इह शहीदां नूं सच्ची श्रद्धांजलि नहीं होएगी। साडे गुरु साहब का इतिहास, उन्हां चार साहबजादियां की शहादत का इतिहास, उन्हां दा सुनेहा यह आ कि इस धरती के उत्ते जिहड़ी गरीबां ते अमीरां की जंग हो रही है जिहड़ी सदियां तो चली है, वह जंग विच सानू लुट्टे जा रहे लोगों के संग खड़ना चाहिए। जिहड़ी लंबे समय तो औरतां ते मर्दां की बराबरता का मुद्दा बनिया होया, औरतों नूं पैर की जुत्ती समझिया जाता, वो पिछे सिधांत ही काम करता गुरु साहब का भी नहीं, औरतों भी समाज में बराबरी का रुतबा चाहिए देना उन्होंने। जात पात के बंधन बड़े सन गुरु साहब की जिंदगी, पहले गुरु साहब गुरु नानक देव जी तो लैके गुरु गोबिंद सिंह जी तक जात पात के बंधन के खिलाफ गुरु जी ने बड़िया उच्चिया आवाजा कीतिया, सिधांत लोगों को दिता कि जात पात नाँ की कोई चीज़ नहीं। जिहड़े पंज प्यारे गुरु गोबिंद सिंह जी के सामने अपना सिर देने वास्ते आए सन उस फौज में भर्ती होने वास्ते, जिहड़ी फौज गुरु जी गरीब लोगों की राखी वास्ते तैयार करनी चाहते सन, वो पंजे योधे किरत करने वाले लोगों के पुत्र सन। उन्हों का गुरु नाल रिश्ता खून का नहीं सी है पर विचारां का रिश्ता सी, विचारां दे रिश्ते करके गुरु जी ने एक पंचायती राज का नींह पत्थर रख दिता भी ये पंज प्यारे सारे तो उत्ते आ, इन्हां नूं फैसले लैण का अधिकार आ। और इदू भी वड्डी गल है गुरु जी ने उन्हां तो फिर अमृत छकिया, अपने आप नूं भी उस पंचायत के अधीन पेश कर दिता भी मैं भी इन्हां दी गल सुणांगा। आ जदों कई बारी कुछ लोग गुरुद्वारा साहब जा के कुर्सियां भन देंदे आ और बड़ा बहादुरी का काम कहिंदे आ भी नहीं असीं तो इस करके भन्नी आ ताकि कोई गुरु साहब के बराबर किदां बह सकता आ, वह भुल जाते भी गुरु साहब की सिक्ख्या तो यह भी अपने थापे हुए पंज प्यारियां दे हत्थों अमृतपान किया गुरु जी ने यह सिद्ध करने वास्ते कि लुकाई सब तो उत्ते आ।
इस लिए मैं समझदा कि अज की लोड़ यह बहुत वड्डी बन गई है समाज में कि असी सिख धर्म और जिहड़ा भगती लहर है और भगती लहर तो बाद जिहड़े गुरु के उस रस्तिया चलने वाले लोग है जिन्होंने बहुत कुरबानियां कीतियां उन्होंने इस सिद्धांत को समझा जाए, सिद्धांत को समझ के समाज को चंगे पासे लेके जाया जाए। आ जिहड़े समाज को दरपेश मसले है खास तौर पर केंद्र विच मोदी की सत्ता के आने तो बाद वो सारे मसले उही है जिन्हां दे विरोध में गुरु गोबिंद सिंह जी ने, गुरु नानक देव जी ने, गुरु साहबान ने, भगती लहर ने लोगों नूं खड़े होने का सुनेहा दिता सी वी नहीं ये गल्लां प्रवान करन वालियां नहीं हैं। जे कोई कहे भी मेरा धर्म सब तो उत्तम है बाकी धर्मां नूं मैं इत्थे उन्हां नूं नहीं रहन देना वजूद मुका देना यह भी साडी गुरु साहब की सिक्ख्या दे उल्ट आ। जे कोई कहिंदा भी लुकाई की सारी मेहनत जिहड़ी कीती होई है वह चंद बंदिआं नूं दे देनी है उन्हां दे पल्ले पा देनी आ ਇਹ ਗੱਲ ਵੀ ਗੁਰੂ ਸਾਹਿਬਾਨ ਦੀ ਸਿੱਖਿਆ ਦੇ ਟੋਟਲ ਉਲਟ ਆ। ਗੁਰੂ ਸਾਹਿਬ ਨੇ ਤਾਂ ਇਹ ਕਿਹਾ ਵੀ ਜੇ ਲੋਕਾਂ ਕਿਸੇ ਕੋਲ ਬਹੁਤ ਜ਼ਿਆਦਾ ਮਾਇਆ ਉਹ ਪਾਪਾਂ ਤੋਂ ਬਿਨਾਂ ਇਕੱਠੀ ਨਹੀਂ ਹੁੰਦੀ, ਕਿਰਤ ਕਰਨ ਵਾਲੇ ਲੋਕ ਤਾਂ ਰੋਟੀ ਖਾ ਸਕਦੇ ਆ। ਇਸ ਲਈ ਜਿਹੜਾ ਅੱਜ ਇਹ ਸਿਧਾਂਤ ਲਾਗੂ ਕੀਤਾ ਜਾ ਰਿਹਾ ਕੇਂਦਰੀ ਸਰਕਾਰ ਵੱਲੋਂ ਉਹ ਵੀ ਗੁਰੂ ਸਾਹਿਬ ਦੇ ਸਿਧਾਂਤ ਦੇ ਉਲਟ ਆ। ਅੱਜ ਦੇਸ਼ ਵਿੱਚ ਜਾਤ ਪਾਤ ਦਾ ਵਿਤਕਰਾ ਉਦਾਂ ਹੀ ਕਾਇਮ ਆ ਬਲਕਿ ਪਹਿਲਾਂ ਨਾਲੋਂ ਕਈ ਪੱਖਾਂ ਤੋਂ ਵੱਧ ਗਿਆ। ਇਹ ਸਿਧਾਂਤ ਵੀ ਗੁਰੂ ਸਾਹਿਬ ਨੇ ਦਿੱਤਾ ਸੀ ਵੀ ਨਹੀਂ ਜਾਤ ਪਾਤ ਦਾ ਵਿਤਕਰਾ ਨਹੀਂ ਚਾਹੀਦਾ। ਸਭ ਤੋਂ ਵੱਡੀ ਗੱਲ ਇਹ ਆ ਵੀ ਇਨਸਾਨੀ ਜਾਮੇ 'ਚ ਅਸੀਂ ਪਹਿਲੀ ਵਾਰੀ ਆਏ ਜਦੋਂ ਸੰਸਾਰ 'ਚ ਅਤੇ ਦੁਬਾਰਾ ਸਾਨੂੰ ਇਹ ਜਾਮਾ ਮਿਲਣਾ ਨਹੀਂ ਹੈ। ਇਹਦੀ ਧਾਰਨ ਬੜੀ ਖੂਬਸੂਰਤ ਢੰਗ ਨਾਲ ਦਿੱਤੀ ਗੁਰਬਾਣੀ 'ਚ ਕਿ ਜਿੱਦਾਂ ਇੱਕ ਪੱਕਿਆ ਫਲ ਜ਼ਮੀਨ 'ਤੇ ਡਿੱਗ ਪਵੇ ਦੁਬਾਰਾ ਦਰਖਤ ਨੂੰ ਨਹੀਂ ਲਾਇਆ ਜਾ ਸਕਦਾ, ਇੱਦਾਂ ਜਿਹੜਾ ਮਨੁੱਖ ਦਾ ਜਨਮ ਆ ਇਹ ਦੁਬਾਰਾ ਵਾਰ ਵਾਰ ਨਹੀਂ ਮਿਲਦਾ ਹੈ। ਜੇ ਵਾਰ ਵਾਰ ਨਹੀਂ ਮਿਲਦਾ ਤਾਂ ਗੁਰੂ ਸਾਹਿਬ ਨੇ ਕਿਹਾ ਵੀ ਇਸ ਜਨਮ ਨੂੰ ਕਿਸੇ ਲੇਖੇ ਲਾਇਆ ਜਾਵੇ। ਲੇਖੇ ਲਾਉਣ ਤੋਂ ਅਰਥ ਇਹ ਨਹੀਂ ਹੈ ਵੀ ਜੰਗਲਾਂ ਜਾ ਕੇ ਭਗਤੀ ਕੀਤੀ ਜਾਵੇ, ਲੇਖੇ ਲਾਉਣ ਤੋਂ ਅਰਥ ਆ ਗਿਆਨ ਹਾਸਲ ਕੀਤਾ ਜਾਵੇ, ਗਿਆਨ ਹਾਸਲ ਕਰਕੇ ਉਸ ਗਿਆਨ ਦੀ ਵਰਤੋਂ ਸਮਾਜ ਦੇ ਭਲੇ ਲਈ ਕੀਤੀ ਜਾਵੇ, ਹੁੰਦੇ ਜ਼ੁਲਮਾਂ ਦੇ ਖਿਲਾਫ ਲੜਾਈ ਲੜਨ ਦਾ ਮੈਦਾਨ ਮੱਲਿਆ ਜਾਵੇ ਔਰ ਜਿਹੜੇ ਕਿਰਤ ਕਰਨ ਵਾਲੇ ਲੋਕ ਬੇਆਸਰਾ ਹੋ ਕੇ ਬੈਠੇ ਆ, ਗਮਗੀਨ ਹੋ ਕੇ ਬੈਠੇ ਆ, ਉਹਨਾਂ ਨੂੰ ਸਵੈ ਮਾਣ ਜਗਾ ਕੇ ਉਹਨਾਂ ਨੂੰ ਇੱਕਮੁੱਠ ਕੀਤਾ ਜਾਵੇ। ਮੈਂ ਸਮਝਦਾ ਕਿ ਅੱਜ ਜਦੋਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿੰਦੇ ਹਾਂ ਲੋਕਾਂ ਦੀਆਂ ਅੱਖਾਂ ਨਵੇਂ ਆ ਸ਼ਰਧਾ ਦੇ ਨਾਲ ਸਾਡੇ ਉਹਨਾਂ ਗੁਰੂ ਸਾਹਿਬ ਦੇ ਬੱਚਿਆਂ ਨੂੰ ਕਿਸ ਤਰ੍ਹਾਂ ਸ਼ਹੀਦ ਕੀਤਾ ਗਿਆ, ਇਸ ਮੌਕੇ 'ਤੇ ਆਪਣੀਆਂ ਅੱਖਾਂ 'ਚ ਫਿਰ ਉਹ ਗੁੱਸੇ ਦਾ ਡੋਰਾ ਭਰਨ ਦੀ ਲੋੜ ਆ। ਉਹ ਗੁੱਸਾ ਜਿਹੜਾ ਗੁਰੂ ਜੀ ਨੇ ਲਿਆਉਣ ਦਾ ਯਤਨ ਕੀਤਾ ਸਾਡੇ 'ਚ, ਇਹ ਜ਼ੁਲਮ ਦਾ ਟਾਕਰਾ ਕਰਨਾ ਚਾਹੀਦਾ, ਜ਼ੁਲਮ ਦੇ ਸਾਹਮਣੇ ਨੀਵਾਂ ਹੋ ਕੇ ਨਹੀਂ ਬਹਿਣਾ ਚਾਹੀਦਾ। ਜੇ ਸਾਡੇ ਸਮਾਜ ਵਿੱਚ ਜੋ ਭਾਰਤ ਵਿੱਚ ਹੋ ਰਿਹਾ ਜੇ ਅਸੀਂ ਗੁਰੂ ਸਾਹਿਬ ਦੀ ਸਿੱਖਿਆ 'ਤੇ ਚੱਲੀਏ ਮੈਂ ਸਮਝਦਾ ਕਿ ਇਹ ਦੇਸ਼ ਸਵਰਗ ਦਾ ਬਣਾਇਆ ਜਾ ਸਕਦਾ। ਇਸ ਲਈ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਉਹਨਾਂ ਦੀਆਂ ਕੁਰਬਾਨੀਆਂ ਨੂੰ ਇਸ ਤਰ੍ਹਾਂ ਕਿਸੇ ਆਸਥਾ ਦਾ ਸਿਰਫ ਕੰਮ ਨਾ ਰੱਖਿਆ ਜਾਵੇ, ਆਸਥਾ ਰੱਖੀ ਜਾਵੇ, ਸਾਡਾ ਇਹ ਅਧਿਕਾਰ ਹੈ ਸਰਕਾਰ ਵਜੋਂ, ਇਹ ਵੀ ਸਾਡਾ ਅਧਿਕਾਰ ਹੈ ਵੀ ਅਸੀਂ ਉਹਨਾਂ ਦਿਨਾਂ ਨੂੰ ਖੁਸ਼ੀ ਅਤੇ ਕਮੀ ਦੇ ਦਿਨਾਂ ਨੂੰ, ਕੁਰਬਾਨੀਆਂ ਦੇ ਦਿਨਾਂ ਨੂੰ, ਜਨਮ ਦਿਨ ਦੇ ਦਿਨਾਂ ਨੂੰ ਅਸੀਂ ਸ਼ਰਧਾ ਨਾਲ ਮਨਾਈਏ। ਪਰ ਇਹਦੇ ਨਾਲ ਵੱਡੀ ਗੱਲ ਇਹ ਆ ਵੀ ਇਹਨਾਂ ਦਿਨਾਂ ਨੂੰ ਉਸ ਸਿਧਾਂਤ ਨੂੰ ਸਮਝਣ ਲਈ ਮਨਾਇਆ ਜਾਵੇ ਜਿਹੜੇ ਸਿਧਾਂਤ ਬਾਰੇ ਇਹ ਜਾਨਾਂ ਕੁਰਬਾਨ ਕੀਤੀਆਂ ਗਈਆਂ। ਜੇ ਅਸੀਂ ਉਸ ਸਿਧਾਂਤ ਨੂੰ ਨਹੀਂ ਸਮਝਾਂਗੇ ਫਿਰ ਅਸੀਂ ਭਾਵੇਂ ਲੱਖਾਂ ਦੇ ਜਲੂਸ ਕੱਢ ਲਈਏ, ਕਰੋੜਾਂ ਦੇ ਬਹੁਤ ਵੱਡੀਆਂ ਬਿਲਡਿੰਗਾਂ ਖੜੀਆਂ ਕਰ ਦਈਏ, ਮੈਂ ਸਮਝਦਾ ਵੀ ਗੁਰੂ ਸਾਹਿਬ ਦੇ ਫਲਸਫੇ ਨਾਲ ਇਨਸਾਫ ਨਹੀਂ ਹੋਏਗਾ। ਮੈਂ ਅੱਜ ਦੇ ਦਿਨ 'ਤੇ ਜਿੱਥੇ ਉਹਨਾਂ ਮਹਾਨ ਸ਼ਹੀਦਾਂ ਨੂੰ, ਸਾਹਿਬਜ਼ਾਦਿਆਂ ਨੂੰ ਉਹਨਾਂ ਦੀ ਸ਼ਹਾਦਤ 'ਤੇ ਆਪਣੇ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਦਾ, ਆਪਣਾ ਅਕੀਦਤ ਪੇਸ਼ ਕਰਦਾ, ਉੱਥੇ ਨਾਲ ਮੈਂ ਸਾਰੀ ਸੰਗਤ ਤੋਂ ਆਸ ਕਰਦਾ, ਸਿੱਖ ਸੰਗਤ ਤੋਂ, ਵੀ ਉਹ ਸੰਗਤ ਉਸ ਸਿਧਾਂਤ ਨੂੰ ਸਮਝ ਜਿਹੜਾ ਗੁਰੂ ਸਾਹਿਬ ਨੇ ਦਿੱਤਾ ਸੀ ਉਹ ਸਿਧਾਂਤ ਇਕੱਲਾ ਆਪਣੇ ਕੋਲ ਨਾ ਰੱਖੇ, ਉਹ ਸਿਧਾਂਤ ਸਾਰੀ ਲੁਕਾਈ 'ਚ ਵੰਡੇ। ਕਈ ਲੋਕ ਬੜਾ ਸੋਚ ਰਿਹਾ ਵੀ ਸਿੱਖ ਧਰਮ ਸੁੰਗੜਦਾ ਜਾ ਰਿਹਾ, ਸਿੱਖ ਧਰਮ ਦਾ ਭਵਿੱਖ ਕੀ ਆ, ਅਸਲ 'ਚ ਇਹ ਆ ਵੀ ਜੋ ਗੁਰੂ ਸਾਹਿਬ ਨੇ ਕਿਹਾ ਸੀ ਅਸੀਂ ਉਹਨਾਂ ਗੱਲਾਂ 'ਤੇ ਅਮਲ ਨਹੀਂ ਕਰ ਰਹੇ। ਗੁਰੂ ਸਾਹਿਬ ਨੇ ਕਿਸੇ ਨੂੰ ਸਿੱਖ ਕੋਈ ਡੰਡੇ 'ਤੇ ਜ਼ੋਰ ਨਾਲ ਥੋੜ੍ਹੀ ਬਣਾਇਆ ਸੀ, ਅਮਲ ਨਾਲ ਬਣਾਇਆ ਸੀ ਵੀ ਅਸੀਂ ਅਮਲ ਕਰਨਾ ਚਾਹੁੰਦੇ ਹਾਂ। ਅੱਜ ਵੀ ਜੇ ਸਿੱਖੀ ਸੁੰਗੜਦੀ ਜਾ ਰਹੀ ਆ ਤਾਂ ਉਹ ਸਿੱਖ ਆਗੂਆਂ ਦੀ ਸੰਕੀਰਨਤਾ ਕਰਕੇ ਸੁੰਗੜਦੀ ਜਾ ਰਹੀ ਆ। ਜਿਹੜੇ ਵਿਖਿਆਨ ਸਾਡੇ ਬੜੇ ਬੜੇ ਧਾਰਮਿਕ ਗੁਰੂ ਕਰਦੇ ਸਿੱਖਾਂ ਬਾਰੇ ਉਹ ਨਹੀਂ ਸਿੱਖ ਅਸਲੀ ਸਨ, ਉਹ ਸਿੱਖੀ ਦੀ ਪਰਿਭਾਸ਼ਾ ਨਹੀਂ ਹੈ। ਸਿੱਖੀ ਦੀ ਪਰਿਭਾਸ਼ਾ ਤਾਂ ਨਿਮਰਤਾ ਆ, ਸਿੱਖੀ ਦੀ ਪਰਿਭਾਸ਼ਾ ਤਾਂ ਲਕਾਈ ਤੋਂ ਜਾਨਾਂ ਮਾਰਨ ਦੀ ਆ, ਸਿੱਖਾਂ ਦੀ ਪਰਿਭਾਸ਼ਾ ਤਾਂ ਸਿੱਖੀ ਦੀ ਦੂਜੇ ਦੇ ਵਿਰੋਧੀ ਵਿਚਾਰਾਂ ਨੂੰ ਸਹਿਣ ਕਰਨ ਦੀ ਵਿਚਾਰਧਾਰਾ ਆ।
ਇਹ ਨਹੀਂ ਹੈ ਵੀ ਜੇ ਮੇਰੀ ਗੱਲ ਨਹੀਂ ਮੰਨਦਾ ਤਾਂ ਮੈਂ ਤੇਰਾ ਸਿਰ ਕਲਮ ਕਰ ਦੂੰਗਾ। ਇਹ ਸਾਡੀ ਵਿਚਾਰਧਾਰਾ ਨਹੀਂ ਹੈ, ਸਿੱਖ ਧਰਮ ਦੀ ਇਹ ਨਹੀਂ ਹੈ ਸਿੱਖਿਆਵਾਂ। ਇਸ ਲਈ ਅੱਜ ਦੇ ਦਿਨ 'ਤੇ ਜੇ ਅਸੀਂ ਸੱਚੀ ਮੁੱਚੀ ਆਪਣੇ ਦਿਲ ਦੀ ਗਹਿਰਾਈ ਤੋਂ ਉਹਨਾਂ ਸ਼ਹੀਦਾਂ ਨੂੰ ਯਾਦ ਕਰਨਾ ਚਾਹੁੰਦੇ ਹਾਂ ਤਾਂ ਜਿਨ੍ਹਾਂ ਗੱਲਾਂ ਦੇ ਵਾਸਤੇ ਉਹਨਾਂ ਨੇ ਜ਼ਿੰਦਗੀ ਦਿੱਤੀ ਆ, ਗੁਰੂ ਸਾਹਿਬ ਨੇ ਆਪਣੇ ਪਿਤਾ ਜੀ ਨੂੰ ਦਿੱਲੀ ਭੇਜਿਆ, ਉਹਨਾਂ ਨੇ ਹਿੰਦੂਆਂ ਲਈ ਨਹੀਂ ਭੇਜਿਆ। ਜੇ ਇਹ ਜ਼ੁਲਮ ਕੋਈ ਹਿੰਦੂ ਰਾਜਾ ਕਰਦਾ ਹੁੰਦਾ ਤਾਂ ਮੁਸਲਮਾਨਾਂ ਲਈ ਵੀ ਉਹੀ ਕੰਮ ਕਰਦੇ। ਨਰਿੰਦਰ ਮੋਦੀ ਨੇ, ਪ੍ਰਧਾਨ ਮੰਤਰੀ ਨੇ ਇਹ ਸ਼ਹੀਦੀ ਦਿਵਸ ਨੂੰ ਬਾਲ ਦਿਵਸ ਦੇ ਤੌਰ 'ਤੇ ਮਨਾਤਾ। ਬਾਲ ਦਿਵਸ ਸ਼ਬਦ ਆਪਣੇ ਆਪ 'ਚ ਹੀ RSS ਦੀ ਵਿਚਾਰਧਾਰਾ ਦੇ ਨੇੜੇ ਆ, ਬਾਲ ਹਕੀਕਤ ਰਾਏ। ਇਹ ਸ਼ਬਦ ਇਹਨਾਂ ਦੇ ਜਿਹੜੇ ਖਾਸ ਤੌਰ 'ਤੇ ਇੱਕ ਵਿਚਾਰਧਾਰਾ ਨਾਲ ਜੁੜੇ ਹੋਏ ਆ, ਔਰ ਇਸੇ ਕਰਕੇ ਉਹਨੇ ਸਾਰਾ ਜ਼ੋਰ ਇਸ ਗੱਲ 'ਤੇ ਦਿੱਤਾ ਵੀ ਔਰੰਗਜ਼ੇਬ ਦੇ ਉਹ ਧਰਮ ਬਦਲਣਾ ਚਾਹੁੰਦੇ। ਔਰੰਗਜ਼ੇਬ 'ਤੇ ਜ਼ੋਰ ਦਿੱਤਾ ਕਿਉਂਕਿ ਔਰੰਗਜ਼ੇਬ ਮੁਸਲਮਾਨ ਸੀ, ਪਰ ਉਹ ਭੁੱਲ ਗਿਆ ਮੋਦੀ ਬਈ ਪਹਾੜਾਂ ਦੇ ਹਿੰਦੂ ਰਾਜਿਆਂ ਨੇ ਵੀ ਗੁਰੂ ਸਾਹਿਬ ਨਾਲ ਬੜਾ ਧੋਖਾ ਕੀਤਾ ਸੀ, ਗਊਆਂ ਦੀ ਸੌਹਾਂ ਖਾ ਕੇ ਉਹਨਾਂ ਨੇ ਉਹਨਾਂ ਸੌਹਾਂ ਨੂੰ ਤੋੜ ਦਿੱਤਾ ਸੀ। ਮਸਲਾ ਇਹ ਨਹੀਂ ਵੀ ਕਿਸੇ ਕੁਕਰਮ ਨੂੰ, ਕਿਸੇ ਜ਼ੁਲਮ ਨੂੰ ਕਿਸੇ ਖਾਸ ਧਰਮ ਨਾਲ ਜੋੜਿਆ ਜਾਵੇ। ਜਿਹੜਾ ਵੀ ਗੁਨਾਹ ਕਰਦਾ, ਜਿਹੜਾ ਵੀ ਜ਼ੁਲਮ ਕਰਦਾ, ਉਹ ਕਿਸੇ ਵੀ ਧਰਮ ਦਾ ਹੋਵੇ, ਉਹ ਸਿੱਖ ਧਰਮ ਦਾ ਹੋਵੇ, ਉਹ ਈਸਾਈ ਧਰਮ ਦਾ ਹੋਵੇ, ਉਹ ਹਿੰਦੂ ਹੋਵੇ, ਮੁਸਲਮਾਨ ਹੋਵੇ, ਉਹ ਗੁਨਾਹ ਕਰ ਰਿਹਾ। ਤੋ ਅੱਜ ਦੇ ਦਿਨ 'ਤੇ ਸਾਨੂੰ ਪ੍ਰਣ ਕਰਨਾ ਚਾਹੀਦਾ ਕਿ ਕਿਸੇ ਧਾਰਮਿਕ ਵਿਤਕਰੇ ਤੋਂ ਬਿਨਾਂ, ਬਿਨਾਂ ਜ਼ਾਤ ਪਾਤ ਦੇ ਵਿਤਕਰੇ ਤੋਂ ਅਸੀਂ ਕਿਰਤ ਕਰਨ ਵਾਲੇ ਲੋਕਾਂ ਨੂੰ ਇਕੱਠਿਆਂ ਕਰੀਏ, ਜਿਹੜੀ ਕਿਰਤ ਬਾਰੇ ਬਹੁਤ ਕੁਝ ਕਿਹਾ ਗੁਰੂ ਗ੍ਰੰਥ ਸਾਹਿਬ ਜੀ ਵਿੱਚ, ਔਰ ਜਿਹੜੇ ਕਿਰਤ ਨੂੰ ਲੁੱਟਦੇ ਆ ਉਹਨਾਂ ਦੇ ਖਿਲਾਫ਼ ਯੁੱਧ ਕਰਕੇ ਇੱਕ ਧਰਤੀ ਦੇ ਉੱਤੇ ਬੇਗਮਪੁਰਾ ਵਸਾਉਣ ਦਾ ਯਤਨ ਕਰੀਏ। ਇਹ ਤੋਂ ਵੱਡੀ ਹੋਰ ਸ਼ਹੀਦਾਂ ਨੂੰ ਜਾਂ ਯਾਦ ਕਰਨ ਦਾ ਢੰਗ ਸ਼ਾਇਦ ਕੋਈ ਨਾ ਹੋ ਸਕੇ। ਮੈਂ ਫਿਰ ਦੁਬਾਰਾ ਉਹਨਾਂ ਸ਼ਹੀਦਾਂ ਦੀ ਯਾਦ ਵਿੱਚ ਆਪਣਾ ਸਿਰ ਨੀਵਾਂ ਕਰਦਾ, ਔਰ ਇਹ ਪ੍ਰਣ ਦਰਾਉਣਾ ਕਿ ਅਸੀਂ ਯਤਨ ਕਰਾਂਗੇ ਲੋਕਾਂ ਨੂੰ ਸੁਨੇਹਾ ਦੇਣ ਦਾ ਵੀ ਉਹ ਸਿੱਖ ਸਿਧਾਂਤ ਦੇ ਬਾਰੇ ਖੜ੍ਹੇ ਹੋਣ, ਸਿਧਾਂਤ ਨੂੰ ਜਾਣਨ, ਔਰ ਸਿਧਾਂਤ 'ਤੇ ਅਮਲ ਕਰਕੇ ਸਮਾਜ ਨੂੰ ਇੱਕ ਬਹੁਤ ਹੀ ਬਰਾਬਰਤਾ ਵਾਲਾ ਸਮਾਜ ਬਣਾਉਣ ਵਿੱਚ ਆਪਣਾ ਹਿੱਸੇਦਾਰੀ ਪਾਉਣ। ਧੰਨਵਾਦ।